ਜੀ ਦੇ ਪ੍ਰਵਾਨ ਐਨੀਮਲ ਸੇਵਾ ਦੇ ਵਿੱਚ ਇੱਕ ਜੀਵ ਦੀ ਸੇਵਾ ਆਈ ਸੀ। ਇਹ ਵਿਚਾਰਾ ਚੀਲ ਦਾ ਬੱਚਾ ਹੈ, बेचारा कुछ खा पी भी नहीं रहा, तो बीमार है। पेट तो डिग गया सी ते ਇਹਦੇ शरीर ਦੇ ਵਿੱਚ प्रॉब्लम आ गई है। ਹੁਣ ਇਹਨੂੰ ਥੋੜਾ ਜਿਹਾ ਸੀ ਲੋਕ ਸਤਾਇਆ ਸੀ ਤੇ ਹੁਣ ਇਹਨੂੰ ਲੈ ਕੇ ਐਨੀਮਲ ਹਸਪੀਟਲ ਜਾਣਾ ਹੈ। ਤੇ ਇੱਕ ਹੋਰ ਚੀਜ਼, ਇਸ ਬੱਚੇ ਨੂੰ ਲੈ ਕੇ ਅਸੀਂ ਐਨੀਮਲ ਹਸਪੀਟਲ ਜਾ ਰਹੇ ਹਾਂ। ਗੁਰੂ ਸਾਹਿਬ ਜੀ ਇਸ ਬੱਚੇ ਦੇ ਉੱਤੇ ਕਿਰਪਾ ਕਰਨ, ਇਹ ਬੱਚਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਨੀਮਲ ਹਸਪੀਟਲ ਪਹੁੰਚ ਗਏ ਹਾਂ ਤੇ ਹੁਣ ਇਸ ਬੱਚੇ ਦਾ ਟ੍ਰੀਟਮੈਂਟ ਆਰੰਭ ਕਰਵਾਉਣਾ ਹੈ, ਸ਼ੁਰੂ ਕਰਵਾਉਣਾ ਹੈ। ਤੇ ਡਾਕਟਰ ਸਾਹਿਬ ਨੂੰ ਪੁੱਛਦੇ ਹਾਂ ਕਿ ਇਸ ਬੱਚੇ ਨੂੰ ਕੀ ਪ੍ਰੋਬਲਮ ਹੈ। ਇਸ ਵਿਚਾਰੇ ਨੂੰ ਪ੍ਰੋਬਲਮ ਹੈ, ਮਹਾਰਾਜ ਇਸ ਬੱਚੇ ਦੇ ਤੋਂ ਦੂਰ ਕਰਨ। ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।